ਪੰਜਾਬੀ ਗੇਮ ਵਿੱਚ ਤੁਹਾਡਾ ਜੀ ਆਇਆਂ ਨੂੰ ਅੱਜ ਅਸੀਂ ਦੇਖਾਂਗੇ ਗੌਥਮ ਨਾਈਟ ਦਾ ਗੇਮ ਪਲੇ। ਇਹ ਗੇਮ ਪਲੇ ਗੇਮ ਦੇ ਡਿਵੈਲਪਮੈਂਟ ਦਾ ਕਿਹਾ ਸੀ, ਮਤਲਬ ਇਹ ਡਿਵੈਲਪਮੈਂਟ ਦਾ ਹੀ ਵੀਡੀਓ ਹੈ। ਦੇਖਣ ਵਾਲਾ ਹੋਵੇਗਾ ਕਿ ਬੈਟਮੈਨ ਤੋਂ ਬਿਨਾਂ ਇਹ ਗੇਮ ਕਿਸ ਤਰ੍ਹਾਂ ਦੀ ਲੱਗੇਗੀ। ਬਸ ਸਾਨੂੰ ਬੜੀ ਬੁਰੀ ਸਬਰੀ ਨਾਲ ਇੰਤਜ਼ਾਰ ਹੈ, ਮੈਨੂੰ ਤਾਂ ਇਸ ਗੇਮ ਦਾ ਬਹੁਤ ਜ਼ਿਆਦਾ ਇੰਤਜ਼ਾਰ ਹੈ। ਡਿਵੈਲਪਰ ਵੀ ਕਹਿ ਰਿਹਾ ਕਿ ਫਰੀਜ਼ ਕਰਕੇ ਹੀ ਮੌਸਮ ਖਰਾਬ ਦੀ ਸ਼ੁਰੂਆਤ ਕੈਟ ਵੂਮਨ ਨਾਲ ਹੁੰਦੀ ਹੈ ਅਤੇ ਉਹ ਬੈਟ ਬੈਕ ਚਲਾ ਰਹੀ ਹੁੰਦੀ। ਲੇਕਿਨ ਸਭ ਕੁਛ ਸਮਾਨ ਬਦਲ ਨੇ ਸੋਹਣੀ ਗੇਮ ਬਣਾਈ ਹੈ। ਮੈਨੂੰ ਲੱਗਦਾ ਹੈ ਡੀ ਐਲ ਸੀ ਦਾ ਗੇਮ ਪਲੇ ਕਿ ਮਿਸਟਰ ਫਰੀਜ਼ ਨੇ ਆਲਾ ਦੁਆਲਾ ਸਾਰਾ ਖਰਾਬ ਕੀਤਾ। ਬੈਟ ਬੈਕ ਵੀ ਨਾਈਸ ਲੱਗ ਰਹੀ ਹੈ ਇਸ ਗੇਮ ਵਿੱਚ, ਬਿਜਲੀਆਂ ਪਤਾ ਨਹੀਂ ਕਿੱਥੋਂ ਡਿੱਗੀ ਜਾਂਦੀ, ਮੌਸਮ ਵਿੱਚ ਕੋਈ ਗੜਬੜ ਲੱਗਦੀ ਹੈ ਇਸ ਗੇਮ ਵਿੱਚ। ਗੇਮ ਪਲੇ ਦਿਖਾ ਲਿਆ ਉਹਨਾਂ ਨੇ, ਸਪੰਜ ਦਾ ਪੂਰਾ ਹੀ ਮਜ਼ਾ ਆ ਰਿਹਾ, ਬਹੁਤ ਸੋਹਣੀ ਲੱਗ ਰਹੀ ਹੈ ਬੈਟ ਬੈਕ ਚਲਾਉਣ ਵਿੱਚ। ਆਲਾ ਦੌੜਾ ਬੜਾ ਸੋਹਣਾ ਲੱਗ ਰਿਹਾ ਇਸ ਗੇਮ ਦਾ ਅਤੇ ਬੈਟ ਬੈਕ ਅਤੇ ਸੋਨੇ ਦੇ ਸੁਆਗ। ਇਸ ਗੇਮ ਦਾ ਜ਼ਰੂਰਤ ਬਹੁਤ ਲੰਬੇ ਸਮੇਂ ਤੋਂ ਸੀ, ਲੱਗਦਾ ਬੈਟ ਕਰਦੇ ਵਾਂਗ ਬਾਈਕ ਨੂੰ ਵੀ ਆਪਣੇ ਕੋਲ ਬੁਲਾਇਆ ਜਾ ਸਕੇ। ਬਾਈਕ ਤੋਂ ਉੱਤਰਨ ਦਾ ਸਟਾਈਲ ਬੜਾ ਨਾਈਸ, ਗੇਮ ਬੜੀ ਘੈਂਟ ਲੱਗ ਰਹੀ ਹੈ, ਨਾਈਸ ਆਲੇ ਦੌੜੇ ਸਾਰਾ ਕੁਝ ਦੇਖਣ ਨੂੰ। ਮਤਲਬ ਦੋ ਜਾਣੇ ਵੱਖਰਾ ਵੱਖਰਾ ਕੈਰੇਕਟਰ ਚੂਜ਼ ਕਰ ਸਕਦੇ, ਇਸ ਗੇਮ ਵਿੱਚ ਇਕੱਲੇ ਵੀ ਗੇਮ ਖੇਲੀ ਜਾ ਸਕਦੀ ਹੈ ਅਤੇ ਦੋ ਜਾਣੇ ਮਿਲ ਕੇ ਵੀ ਖੇਲ ਸਕਦੇ ਇਸ ਗੇਮ ਨੂੰ। ਮਤਲਬ ਦੋ ਜਾਣੇ ਵੱਖਰਾ ਵੱਖਰਾ ਕੈਰੇਕਟਰ ਚੂਜ਼ ਕਰ ਸਕਦੇ, ਇਸ ਵਿੱਚ ਇੱਕ ਸੈਟਲਾਈਟ ਰਾਹੀਂ ਗੈਪ ਵੀ ਹੋਇਆ ਜਾ ਸਕਦਾ, ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਗੈਪ ਹੋ ਕੇ ਜਾਇਆ ਜਾ ਸਕਦਾ। ਇੱਕ ਜਾਣਾ ਬੈਟਵੂਮਨ ਲੈ ਲਵੇ, ਦੂਜੇ ਜਾਣਾ ਰੈੱਡ ਹੁੱਡ ਜਾਂ ਨਾਈਟ ਵਿੰਗ, ਕੋਈ ਵੀ ਸਿਲੈਕਟ ਕੀਤਾ ਜਾ ਸਕਦਾ ਹੈ। ਸਿੰਗਲ ਵੀ ਖੇਲੀ ਜਾ ਸਕਦੀ ਹੈ ਅਤੇ ਦੋ ਜਾਣੇ ਮਿਲ ਕੇ ਵੀ ਖੇਲ ਸਕਦੇ ਹਨ। ਕੈਟਵੂਮਨ ਦਾ ਪਲੇਇੰਗ ਸਟਾਈਲ ਤਾਂ ਬੈਟਮੈਨ ਵਰਗਾ ਹੀ ਲੱਗਦਾ ਹੈ, ਫਾਈਟਿੰਗ ਸਟਾਈਲ ਆਰਕਮ ਗੇਮਾਂ ਨਾਲੋਂ ਅਲੱਗ ਹੈ, ਫਾਈਟਿੰਗ ਸਟਾਈਲ ਥੋੜ੍ਹਾ ਅਲੱਗ ਹੈ ਇਸ ਗੇਮ। ਗੇਮ ਵਿੱਚ ਕੁੰਡਿਆਂ ਦੀ ਬਾਹਰ ਆਪਾਂ ਉਹਨਾਂ ਨਾਲ ਲੜਾਈ ਕਰਦੇ, ਉਹਨਾਂ ਦੀ ਬਾਹਰ ਹੌਲੀ ਹੌਲੀ ਘੱਟਦੀ ਜਾਂਦੀ। ਹੁਣ ਚੰਗੀ ਤਰ੍ਹਾਂ ਤਲਾਈ ਕਰ ਰਿਹਾ ਗੁੰਡਿਆਂ ਦੀ, ਚੰਗੀ ਤਰ੍ਹਾਂ ਸਭ ਕੁਛ ਸਿਖਾ ਰਹੀ ਹੈ ਉਹਨਾਂ ਨੂੰ। ਬੈਟਵੂਮਨ ਕੋਈ ਹਥਿਆਰ ਯੂਜ਼ ਕਰ ਰਹੀ ਹੈ, ਆਲੇ ਦੁਆਲੇ ਬੈਟ ਸੋਹਣੇ ਲੱਗ ਰਹੇ ਹਨ। ਗੌਥਮ ਨਾਈਟ ਖੇਲਣ 'ਚ ਬੜਾ ਮਜ਼ਾ ਆਵੇਗਾ ਸਾਰਿਆਂ ਨੂੰ। ਹੈਲੀਕਾਪਟਰ ਪਤਾ ਨਹੀਂ ਕੀ ਕਰਨਾ, ਗੇਮ ਪਲੇ ਤਾਂ ਨਾਈਸ ਲੱਗ ਰਿਹਾ ਪਰ ਗੇਮ ਆਉਣ 'ਤੇ ਪਤਾ ਲੱਗੇਗਾ ਗੇਮ ਕਿਸ ਤਰ੍ਹਾਂ ਦੀ ਹੈ। ਮੇਨ ਵਿਲਨ ਕੋਟ ਆਫ ਆਇਲ ਹੈ, ਇਹ ਗੇਮ ਪਲੇ ਮਿਸਟਰ ਫਰੀਜ਼ ਦਾ ਹੈ। ਗੇਮ ਅਗਲੇ ਸਾਲ 2021 ਵਿੱਚ ਆਵੇਗਾ। ਗ੍ਰਾਫਿਕਸ ਵੀ ਬੜੇ ਸੋਹਣੇ ਲੱਗ ਰਹੇ ਗੇਮ ਦੇ, ਆਹ ਰਾਹ ਬਣਾ ਤਾ ਨੇ ਲੰਘਣ ਲਈ, ਕਲਾਸ ਚੂਜ਼ ਕਰਕੇ ਬੈਟਵੂਮਨ ਗਈ ਉੱਪਰ। ਫੁਟੇਜ ਬਹੁਤ ਸ਼ਾਨਦਾਰ ਹੈ, ਗੇਮ ਦਾ ਨਜ਼ਾਰਾ ਵੀ ਬੜਾ ਵਧੀਆ ਲੱਗਦਾ, ਗੌਥਮ ਵੀ ਦੇਖਣ ਨੂੰ ਬੜਾ ਨਾਈਸ ਲੱਗਣ। ਵੈਸੇ ਗੇਮ ਦਾ ਪਲੇਇੰਗ ਸਟਾਈਲ ਬਹੁਤ ਗੁੱਡ ਹੈ, ਖੇਲਣ ਵਿੱਚ ਵੀ ਕਾਫੀ ਮਜ਼ਾ ਆਉਂਦਾ। ਹੋ ਸਕਦਾ ਗੇਮ ਵਿੱਚ ਬੈਟਮੈਨ ਵੀ ਹੋਵੇ ਐਂਡ, ਗੇਮ ਆਉਣ ਤੋਂ ਬਾਅਦ ਹੀ ਪਤਾ ਲੱਗੂਗਾ। ਗੇਮ ਵਿੱਚ ਬੈਟਵੂਮਨ ਸਲੈਪ ਹੋ ਗਈ, ਉਹ ਕਹਿੰਦੀ ਰੋਬਿਨ ਨੂੰ ਦੱਸੀ ਨਾ ਕਿਸੇ ਨੂੰ ਮੈਂ ਡੱਗੀ ਸੀ। ਬੈਟਮੈਨ ਵੀ ਜ਼ਰੂਰ ਹੋਣਾ ਚਾਹੀਦਾ ਸੀ ਗੇਮ ਵਿੱਚ, ਦੇਖਣ 'ਚ ਬਹੁਤ ਵਧੀਆ ਗੇਮ ਲੱਗ ਰਹੀ ਹੈ। ਬੈਟਮੈਨ ਦੀ ਗੇਮ ਦਾ ਤਾਂ ਕਾਫੀ ਸਮੇਂ ਤੋਂ ਇੰਤਜ਼ਾਰ ਸੀ, ਬੈਟਮੈਨ ਦੀ ਗੇਮ ਵੈਸੇ ਵੀ ਸਾਰਿਆਂ ਨੂੰ ਬੜੀ ਪਸੰਦ ਹੁੰਦੀ ਹੈ। ਫਾਈਟਿੰਗ ਸਟਾਈਲ ਵੀ ਕਾਫੀ ਸੋਹਣਾ ਹੈ ਗੇਮ ਦਾ, ਤਾਂ ਘੈਂਟ ਲੱਗਦਾ ਇਹਨੂੰ। ਬੈਟਵੂਮਨ ਅਤੇ ਰੋਬਿਨ ਬਹੁਤ ਵਧੀਆ ਲੜ ਰਹੇ ਦੋਨੋਂ ਜਣੇ ਮਿਲ ਕੇ, ਰੋਬਿਨ ਸਾਇਲੈਂਟ ਅਟੈਕ ਕਰਨ ਲੱਗਾ ਲੱਗਦਾ, ਨੇ ਸਾਇਲੈਂਟ ਅਟੈਕ ਕੀਤਾ, ਇਹ ਤੱਕ ਆਰਕਮ ਗੇਮ ਵਰਗਾ ਹੀ ਲੱਗਦਾ। ਉਹਨਾਂ ਦਾ ਅੱਧੀ ਸਕਰੀਨ 'ਚ ਵੀ ਖੇਲ ਸਕਦਾ, ਕਰੈਕਟਰ ਵੀ ਚੇਂਜ ਕਰ ਸਕਦੇ ਮੈਨੂੰ ਲੱਗਦਾ ਖੇਲਦੇ ਖੇਲਦੇ। ਬੈਟਵੂਮਨ ਨੇ ਚੰਗੀ ਤਰ੍ਹਾਂ ਭਲਾਈ ਕਰ ਰਹੀ ਹੈ ਗੁੰਡਿਆਂ ਦੀ, ਇੱਕਨ ਤੋਂ ਵੀ ਪਤਾ ਲੱਗਦਾ ਕਿ ਦੂਜਾ ਪਲੇਅਰ ਕਿੰਨੀ ਦੂਰ ਹੈ। ਬੈਟਵੂਮਨ ਨੇ ਚੰਗੀ ਤਰ੍ਹਾਂ ਭਲਾਈ ਕਰ ਰਹੀ ਹੈ ਗੁੰਡਿਆਂ ਦੀ। ਗੇਮ ਦਾ ਫਾਈਟਿੰਗ ਸਟਾਈਲ ਤਾਂ ਕਾਫੀ ਸੋਹਣਾ ਹੈ, ਬੈਟ ਫੈਮਿਲੀ ਦੀ ਗੇਮ ਵੀ ਦੇਖਣ ਵਾਲੀ ਹੋਵੇ। ਸਭ ਨੂੰ ਬੈਟਮੈਨ ਦੀ ਗੇਮ ਦਾ ਜ਼ਿਆਦਾ ਇੰਤਜ਼ਾਰ, ਪਰ ਇਸ ਗੇਮ ਵਿੱਚ ਦਿਖਾਇਆ ਗਿਆ ਕਿ ਬੈਟਮੈਨ ਦੀ ਡੈਥ ਹੋ ਗਈ। ਉਹਦਾ ਗੇਮ ਵਿੱਚ ਬੈਟਮੈਨ ਦਾ ਗੇਮ ਪਲੇ ਹੋਵੇ ਅਤੇ ਬੈਟਮੈਨ ਦਾ ਸ਼ਾਇਦ ਡੀ ਐਲ ਸੀ ਹੋਵੇ, ਬੈਟਰਿੰਗ ਵੀ ਅਲੱਗ ਤਰ੍ਹਾਂ ਯੂਜ਼ ਹੋ ਰਹੀ ਇਸ ਗੇਮ ਵਿੱਚ, ਜਾਂ ਹੋ ਸਕਦਾ ਸੀਕੁਲ ਵਿੱਚ ਬੈਟਮੈਨ ਦੀ ਕੋਈ ਗੇਮ ਮਿਲ ਜਾਵੇ। ਬੈਟਮੈਨ ਦੀ ਇਕੱਲੇ ਦੀ ਗੇਮ ਜ਼ਿਆਦਾ ਸੋਹਣੀ ਲੱਗਦੀ ਹੈ, ਕੋਪਰੇਟਿਵ ਟੇਕ ਡਾਊਨ ਵੀ ਵੱਜਦੀ ਹੈ, ਬੈਟ ਫੈਮਿਲੀ ਦੀ ਗੇਮ ਵੀ ਦੇਖਣ ਵਾਲੀ ਹੋਵੇ। ਸਾਰਿਆਂ ਨੂੰ ਰੈੱਡ ਹੁੱਡ ਬਹੁਤ ਪਸੰਦ ਹੈ, ਰੈੱਡ ਹੁੱਡ ਦਾ ਵੀ ਗੇਮ ਪਲੇ ਦਿਖਾਉਣਾ ਚਾਹੀਦਾ ਸੀ ਇਹਨਾਂ ਨੂੰ। ਆਰਕਮ ਨਾਈਟ ਤੋਂ ਬਾਅਦ ਬੈਟਮੈਨ ਦੀ ਗੇਮ ਦਾ ਸਾਰਿਆਂ ਨੂੰ ਬੜਾ ਇੰਤਜ਼ਾਰ ਸੀ, ਇਹ ਗੇਮ ਦੇਖ ਕੇ ਮਜ਼ਾ ਆ ਰਿਹਾ, ਹੋ ਸਕਦਾ ਇਹ ਗੇਮ ਵੀ ਬਹੁਤ ਸੋਹਣੀ ਹੋਵੇ।
ਵਿੱਚ ਜਿਸ ਤਰ੍ਹਾਂ ਬੈਟ ਬੋਲ ਜ਼ਿਆਦਾ ਯੂਜ਼ ਹੋਈ ਮੈਨੂੰ ਨਹੀਂ ਲੱਗਦਾ ਕਿ ਬੈਟ ਬੈਗ ਜ਼ਿਆਦਾ ਯੂਜ਼ ਹੋਵੇਗੀ ਇਸ ਗੇਮ ਵਿੱਚ ਉਹ ਸਿਰਫ ਟਰੈਵਲ ਕਰਨ ਲਈ ਹੋਵੇਗੀ ਨਾ ਕਿ ਫਾਈਟਿੰਗ ਕਰਨ ਥੋੜ੍ਹੀ ਬਹੁਤੀ ਹੋਵੇ ਉਸਦੀ ਕਿਸੇ ਦਾ ਪਿੱਛਾ ਰੇਸ ਲਾ ਕੇ ਕੀਤਾ ਜਾਵੇ ਪਰ ਫਾਈਟਿੰਗ ਦੇ ਕੰਮ ਮੈਨੂੰ ਨਹੀਂ ਲੱਗਦਾ ਆਵੇਗੀ ਗੇਮ ਵਿੱਚ ਵੈਸੇ ਬੈਟ ਬੈਗ ਦੇਖਣੀ ਤਾਂ ਬੜੀ ਕੂਲ ਲੱਗ ਰਹੀ ਹੈ ਬੈਟ ਬੈਗ ਦਾ ਸਟਾਈਲ ਤਾਂ ਮੈਨੂੰ ਲੱਗਦਾ ਮੋਬਾਈਲ ਵਰਗਾ ਹੀ ਬਣਾਇਆ ਕਾਫੀ ਲੰਬੀ ਚੌੜੀ ਬਾਈਕ ਬਣਾਈ ਉਹਨਾਂ ਨੇ ਇਸ ਗੇਮ ਵਿੱਚ ਅਤੇ ਕਾਫੀ ਡਿਫਰੈਂਟ ਹੈ ਹਰੇਕ ਫਿਲਮ ਅਤੇ ਗੇਮ ਨਾਲੋਂ ਪਰ ਬੈਟ ਬੈਗ ਚਲਾਉਣ ਦਾ ਤਾਂ ਆਪਣਾ ਹੀ ਮਜ਼ਾ ਆਵੇਗਾ ਇਸ ਗੇਮ ਵਿੱਚ ਬੈਟ ਬੈਗ ਵੈਸੇ ਵੀ ਸਭ ਦੀ ਡਿਮਾਂਡ ਸੀ ਕਿ ਇੱਕ ਵਾਰ ਬੈਟ ਬੈਗ ਵੀ ਚਲਾਇਆ ਆਉਣ ਨੂੰ ਮਿਲੇ ਗੇਮ ਵਿੱਚ ਬੈਟਮੈਨ ਦੀ ਗੇਮ ਦਾ ਤਾਂ 5 ਸਾਲ ਤੋਂ ਇੰਤਜ਼ਾਰ ਹੋ ਰਿਹਾ ਆਪਣੇ ਪ੍ਰਧਾਨ ਗੇਮ ਮੋਂਟਰੀਅਲ ਤਾਂ ਤੋਂ ਕੋਈ ਗੇਮ ਨਹੀਂ ਬਣਾਈ ਹੁਣ ਜਾ ਕੇ ਉਹਨਾਂ ਦੀ ਗੇਮ ਆਈ ਹੈ ਲਾਸਟ ਗੇਮ ਆਰਕਮ ਰਿਜ਼ਨ ਜੋ ਲੋਕਾਂ ਨੂੰ ਤਾਂ ਨਹੀਂ ਪਸੰਦ ਪਰ ਮੈਨੂੰ ਕਾਫੀ ਜ਼ਿਆਦਾ ਪਸੰਦ ਹੈ ਉਸ ਦੀਆਂ ਬੌਸ ਫਾਈਟ ਤਾਂ ਦੇਖਣ ਵਾਲੀਆਂ ਸੀ ਖਾਸ ਕਰਕੇ ਬੇਨ ਫਾਈਟ ਕਾਫੀ ਸੋਹਣੀ ਬਣਾਈ ਗਈ ਸੀ ਓਰਿਜਨਲ ਡੈਥ ਸਟੋਕ ਫਾਈਟ ਬਹੁਤ ਸੋਹਣੀ ਸੀ ਮੈਨੂੰ ਤਾਂ ਬਹੁਤ ਖੇਲ ਕੇ ਮਜ਼ਾ ਆਇਆ ਤਾਂ ਵੈਸੇ ਵੀ ਗੇਮ ਪਲੇ ਬਹੁਤ ਸੋਹਣਾ ਸੀ ਉਸ ਗੇਮ ਦਾ ਗ੍ਰਾਫਿਕਸ ਵੀ ਆਰਕਮ ਸਿਟੀ ਨਾਲੋਂ ਬਹੁਤ ਜ਼ਿਆਦਾ ਸੋਹਣੇ ਸਨ ਉਸ ਜਦੋਂ ਮੈਨੇ ਆਪਣਾ ਡਿਵਾਈਸ ਲੱਗਦਾ ਔਨ ਠੀਕ ਹੋ ਜੂਗਾ ਤੋਂ ਉਹ ਆਹ ਕੌਣ ਆ ਗਿਆ ਉਹ ਇਹ ਤਾਂ ਮਿਸਟਰ ਫ੍ਰੀਜ ਆ ਲੱਗਦਾ ਹੁਣ ਮਿਸਟਰ ਫ੍ਰੀਜ ਨਾਲ ਫਾਈਟ ਹੋ ਗਈ ਇਸ ਵੂਮਨ ਦਾ ਸਟਾਈਲ ਬਹੁਤ ਵਧੀਆ ਦਿਖਾਇਆ ਇਸ ਗੇਮ ਇਸ ਵਿੱਚ ਲੱਗਦਾ ਮਿਲ ਕੇ ਲੜਾਈ ਹੋਇਆ ਕਰ ਖਿਲਾੜੀਆਂ ਨੇ ਫ੍ਰੀਜ ਗੰਨ ਆਪਣੀ ਮਿਸਟਰ ਫ੍ਰੀਜ ਨੇ ਰਾਹ ਬੰਦ ਕਰ ਲੜਦੇ ਲੜੇ ਬਿਨਾਂ ਨਹੀਂ ਮਿਲਣਾ ਉਹਨੇ ਮਿਸਟਰ ਫ੍ਰੀਜ ਦੀ ਬੌਸ ਫਾਈਟ ਲੱਗ ਗਿਆ ਕਾਫੀ ਗੇਮ ਸ਼ੌਂਕ ਤਾਂ ਪਹਿਲੀ ਵਾਰੀ ਹੋ ਰਿਹਾ ਇਸ ਗੇਮ ਪਹਿਲਾਂ ਤਾਂ ਸਿੰਗਲ ਫਾਈਟ ਹੀ ਦਿਖਾਈ ਗਈ ਹੈ ਹਮੇਸ਼ਾ ਉਸ ਨਾਲ ਵਧੀਆ ਲੱਗ ਗਿਆ ਮਿਸਟਰ ਫ੍ਰੀਜ ਦੀ ਫਾਈਟ ਇਸ ਵਾਰ ਗੇਮ ਵਿੱਚ ਉਲਟੇ ਡੋਰ ਨਾਲ ਨਹੀਂ ਹਾਰਨਾ ਲੱਗਦਾ ਕਹਿੰਦੇ ਮਿਲ ਕੇ ਲੜ ਰਹੇ ਨੇ ਫ੍ਰੀਜ ਨਾਲ ਮਿਸਟਰ ਫ੍ਰੀਜ ਨਾਲ ਲੜਾਈ ਬੜੀ ਔਖੀ ਹੋ ਰਹੀ ਅਤੇ ਕਿਹਾ ਵੀ ਜਾ ਰਿਹਾ ਕਿ ਉਹ ਤੁਹਾਡੇ ਵਾਰ ਤੋਂ ਸਿੱਖ ਰਿਹਾ ਅਤੇ ਉਹ ਦੁਬਾਰਾ ਵਾਰ ਨਹੀਂ ਕਰ ਸਕਦਾ ਮਿਸਟਰ ਫ੍ਰੀਜ ਦੀ ਬੌਸ ਫਾਈਟ ਵੀ ਨਾਈਸ ਲੱਗ ਰਹੀ ਕੈਨ ਬੀ ਅ ਵੈਰੀ ਡਿਫਰੈਂਟ ਪ੍ਰੋਪੋਜ਼ੀਸ਼ਨ ਐਟ ਲੈਵਲ 5 ਔਰ ਲੈਵਲ 15 ਐਂਡ ਨਾਟ ਜਸਟ ਇਨ ਟਰਮਸ ਆਫ ਸਟੈਟਸ ਬਟ ਇਨ ਦ ਕਾਈਂਡਸ ਆਫ ਅਟੈਕਸ ਐਂਡ ਡਿਫੈਂਸਿਸ ਦੇ ਬ੍ਰਿੰਗ ਟੂ ਬੇਅਰ ਗੇਮ ਪਲੇ ਕਾਫੀ ਅਲੱਗ ਹੈ ਬਾਕੀ ਗੇਮਾਂ ਨਾਲੋਂ ਬਾਕੀ ਗੇਮਾਂ ਵਿੱਚ ਤਾਂ ਸਿੰਗਲ ਗਲੈਮ ਪਲੇ ਹੁੰਦਾ ਹੈ ਪਰ ਇਸ ਵਿੱਚ ਡੁਅਲ ਟਿਕ ਟਾਊਨ ਜ਼ਿਆਦਾ ਦਿਖਾਇਆ ਜਾ ਰਿਹਾ ਅਤੇ ਕਿਹਾ ਵੀ ਜਾ ਰਿਹਾ ਕਿ ਡਬਲ ਬੰਦਾ ਖੇਲੂਗਾ ਸੀ ਪਸੰਦ ਆਵੇ ਤਾਂ ਲਾਈਕ ਅਤੇ ਸਬਸਕ੍ਰਾਈਬ ਕਰ ਦੇਣਾ ਧੰਨਵਾਦ ਪਲੀਜ਼ ਲਾਈਕ ਐਂਡ ਸਬਸਕ੍ਰਾਈਬ